ਭਾਰਤ ਸਮੇਤ ਦੁਨੀਆ ਭਰ ਦੀਆਂ ਹਵਾਈ ਸੇਵਾਵਾਂ ਪ੍ਰਭਾਵਿਤ ਹੋਈਆਂ ਨੇ। ਅੰਮ੍ਰਿਤਸਰ ਏਅਰਪੋਰਟ ਤੋਂ ਉੱਡਣ ਵਾਲੀਆਂ ਫਲਾਈਟਾਂ ਦੇ ਵਿੱਚ ਦੇਰੀ ਹੋਈ ਹੈ। ਸੋ ਮਾਈਕਰੋਸੋਫਟ ਦੇ ਸਰਵਰ ਦੇ ਵਿੱਚ ਤਕਨੀਕੀ ਖਰਾਬੀ ਆਈ, ਜਿਸ ਦੇ ਕਰਕੇ ਯਾਤਰੀਆਂ ਨੂੰ ਏਅਰਪੋਰਟ ਦੇ ਅੰਦਰ ਦੇਰੀ ਹੋਣ ਕਰਕੇ ਕਾਫੀ ਪਰੇਸ਼ਾਨ ਵੀ ਹੋਣਾ ਪਿਆ। ਸੋ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੀ ਕਿ ਫਲਾਈਟਾਂ ਰੱਦ ਹੋਈਆਂ ਨੇ, ਜਹਾਜ਼ਾਂ ਦੇ ਵੱਲੋਂ ਉਡਾਨ ਨਹੀਂ ਭਰੀ ਗਈ, ਤਕਨੀਕੀ ਖਰਾਬੀ ਕਰਕੇ ਯਾਤਰੀਆਂ ਨੂੰ ਕਾਫੀ ਪਰੇਸ਼ਾਨ ਹੋਣਾ ਪਿਆ। ਬੇਟੀ ਕੈਨੇਡਾ ਤੋਂ ਆ ਰਹੀ ਆ ਏਅਰ ਇੰਡੀਆ 'ਚ, ਉਹਨੇ ਦਿੱਲੀ ਵਾਇਆ ਦਿੱਲੀ ਆਉਣਾ ਸੀ, ਦਿੱਲੀ ਜਾ ਟਾਈਮ ਨਾਲ ਆ ਗਿਆ, ਪਰ ਇੱਥੇ 2 ਵਜੇ ਲੱਗਣਾ ਸੀ, ਅਜੇ ਤੱਕ ਨਹੀਂ ਲੱਗਾ, ਹੁਣ ਦੇਖ ਲਓ 4 ਵਜੇ ਤੋਂ ਉੱਤੇ ਟਾਈਮ ਹੋ ਚੱਲਿਆ। ਕੁਛ ਦੱਸਦੇ ਵੀ ਨਹੀਂ, ਜੇ ਪੁੱਛਦੇ ਹਾਂ ਤਾਂ ਹਾਂ ਇੱਦਾਂ ਕਹੀ ਜਾਂਦੇ ਆ, ਇੱਦਾਂ ਕਹਿੰਦੇ। ਬੇਟੀ ਨਾਲ ਗੱਲ ਉਦੋਂ ਹੋਈ ਮੈਂ ਜਹਾਜ਼ 'ਚ ਬਹਿਣ ਲੱਗੀ, ਪਰ ਅਜੇ ਤੱਕ ਮੁੜ ਕੇ ਗੱਲ ਹੀ ਨਹੀਂ ਹੋਈ। ਉਦੋਂ ਕਹਿੰਦੀ ਵੀ ਲੇਟ ਹੀ ਆ, ਅਜੇ ਤੱਕ ਉੱਥੇ ਕੋਈ ਇੱਥੇ ਸਹੂਲਤ ਨਹੀਂ, ਪਾਣੀ ਪੂਣੀ ਕਾਹਦਾ ਇੱਥੇ, ਅਸੀਂ ਤਾਂ ਭੁੱਖੇ ਹਾਂ, ਸਾਡੀ ਰੋਟੀ ਵੀ ਨਹੀਂ ਖਾ ਕੇ ਆਏ, ਵੀ ਛੇਤੀ ਮੁੜ ਆਉਣਾ, ਉੱਦਾਂ ਹੀ ਬਸ ਚੱਲਦਾ ਕੰਮ। ਏਅਰ ਇੰਡੀਆ ਦਾ ਇਹ ਹਾਲ ਆ, ਅਜੇ ਤੱਕ ਕੋਈ ਜਾਣਕਾਰੀ ਨਹੀਂ, ਪੁੱਛੀ ਦਾ ਉੱਦਾਂ ਹੀ ਆ ਬਸ।